ਆਮਲਾ ਜਿਹੜਾ ਵਿਟਾਮਿਨ ਸੀ ਨਾਲ ਭਰਿਆ ਹੋਇਆ। ਜੇ ਵਿਟਾਮਿਨ ਸੀ ਅਸੀਂ ਰੋਜ਼ ਖਾਈਏ ਲਗਾਤਾਰ ਤੇ ਸਾਨੂੰ ਸਰਦੀ, ਜ਼ੁਕਾਮ, ਖਾਂਸੀ, ਬੁਖਾਰ ਇਹੋ ਜਿਹੀ ਕੋਈ ਚੀਜ਼ਾਂ ਹੋਣ ਨਾ। ਤੇ ਜੇ ਤੁਹਾਨੂੰ ਖਾਂਸੀ ਬਾਈ ਚਾਂਸ ਲੱਗ ਗਈ ਇਮਿਊਨਿਟੀ ਕਮਜ਼ੋਰ ਹੋਣ ਕਰਕੇ, ਤੇ ਸਿੰਪਲ ਨੁਸਖਾ ਹੈਗਾ, ਅਸੀਂ ਕਿਸੇ ਵੀ ਤਰ੍ਹਾਂ ਦੀ ਖਾਂਸੀ ਹੋਏਗੀ, ਕੋਈ ਜ਼ੁਕਾਮ ਹੈ, ਰੇਸ਼ਾ ਹੈ, ਜਿਹਦੇ ਪਿੱਛੇ ਨਜ਼ਲਾ ਡਿੱਗਦਾ, ਕਈਆਂ ਨੂੰ ਸਾਲਾਂ ਸਾਲ ਨਜ਼ਲਾ ਡਿੱਗਦਾ ਰਹਿੰਦਾ ਪਿੱਛੇ, ਹੈ ਨਾ, ਕਈਆਂ ਦਾ ਰੇਸ਼ਾ ਜ਼ੁਕਾਮ ਬੰਦ ਹੀ ਨਹੀਂ ਹੁੰਦਾ, ਉਹ ਬਹੁਤ ਉਹਦੇ ਵਾਸਤੇ ਕਾਮਯਾਬ ਚੀਜ਼ ਹੈ। ਫੌਜੀ ਆਉਂਦਾ ਸੀ ਮੇਰੇ ਕੋਲ, ਉਹਨਾਂ ਨੂੰ ਭਾਈ ਸਾਹਿਬ ਨੂੰ ਸੀ ਦਮੇ ਦੀ ਸ਼ਿਕਾਇਤ, ਉਹਨਾਂ ਨੂੰ ਮੈਂ ਸਿੱਤੋਪਲਾਦੀ ਆਪਣੇ ਹੱਥ ਦਾ ਬਣਿਆ ਦੇ ਬੈਠਾ। 5-7 ਦਿਨਾਂ ਬਾਅਦ ਆਏ ਮੇਰੇ ਕੋਲ, ਕਹਿੰਦੇ ਮੇਰੀ ਨਾ 20 ਸਾਲ ਪੁਰਾਣਾ ਦਮਾ ਸੀਗਾ, 5 ਦਿਨਾਂ 7 ਦਿਨਾਂ ਕਿੱਦਾਂ ਠੀਕ ਕੀਤਾ ਤੁਸੀਂ, ਮੈਨੂੰ ਸਾਰਾ ਜ਼ਾਰ ਦੇ ਦਿਓ ਆਪਣਾ। ਮੈਂ ਕਿਹਾ ਜੀ ਮੈਂ ਹੋਰ ਪੇਸ਼ੈਂਟ ਨੂੰ ਵੀ ਦੇਣਾ ਹੈ। ਨਹੀਂ ਤੁਸੀਂ ਸਾਰਾ ਦੇ ਦਿਓ, ਸਾਰੇ ਪੈਸੇ ਲੈ ਲਓ, ਮੈਨੂੰ ਆਹ ਜ਼ਾਰ ਦੇ ਦਿਓ। ਕਾਲਾ ਪੀਲੀਆ ਜਿਹਨੂੰ ਕਹਿ ਦਿੰਦੇ ਹੁੰਦੇ ਆ, ਇਹ ਬਹੁਤ ਕਈ ਲੋਕਾਂ ਨੂੰ ਹੋ ਜਾਂਦਾ ਤਾਂ ਸਹੀ ਨਹੀਂ ਹੁੰਦਾ। ਬਹੁਤ ਲੋਕ ਆਪਣਾ ਇਲਾਜ ਵੀ ਕਰਾਉਂਦੇ ਨੇ। ਮੇਰੇ ਕੋਲ ਕਈ ਹਜ਼ਾਰਾਂ ਪੇਸ਼ੈਂਟ ਨੇ, ਉਹਨਾਂ ਦੇ ਮੈਂ ਵੀਡੀਓ ਟੈਸਟੀਮੋਨੀਅਲਸ ਬਣਾਏ ਨੇ, YouTube ਤੇ ਆਪਣੇ ਚੈਨਲ ਤੇ ਪਾਏ ਨੇ। ਮੈਂ ਪੇਸ਼ੈਂਟ ਦੇਖਦਾ ਕਾਲਾ ਪੀਲੀਆ ਦੇ ਪੂਰੇ ਵਰਲਡ ਤੋਂ, ਉਹ ਵਾਇਰਸ ਜੜ ਤੋਂ ਖਤਮ ਹੋ ਜਾਂਦਾ। ਇਹ ਕਾਲਾ ਪੀਲੀਆ ਹੋ ਗਿਆ ਜਾਂ ਨਾਰਮਲ ਪੀਲੀਆ ਹੋ ਗਿਆ, ਜੌਂਡਿਸ ਹੋ ਗਿਆ, ਹੈਪੇਟਾਈਟਸ A ਹੋ ਗਿਆ, B ਹੋ ਗਿਆ, C ਹੋ ਗਿਆ, ਇਹ ਸਾਰੇ ਆਯੁਰਵੇਦ ਜਾਂ ਸ਼ਰਾਬ ਕਰਕੇ ਜਿਨ੍ਹਾਂ ਦਾ ਲਿਵਰ ਖਰਾਬ ਹੋ ਰਿਹਾ, ਉਹਨਾਂ ਦਾ ਵੀ ਲਿਵਰ ਇਹਨਾਂ ਦਵਾਈਆਂ ਨਾਲ ਠੀਕ ਕੀਤਾ ਜਾ ਸਕਦਾ ਹੈ। ਸ਼ੂਗਰ ਕਈਆਂ ਨੂੰ ਹੋ ਜਾਂਦੀ ਹੈ, ਪਤਾ ਵੀ ਨਹੀਂ ਲੱਗਦਾ, ਤੇ ਸਰੀਰ ਕਹਿੰਦੇ ਵੀ ਅੰਦਰੋਂ ਅੰਦਰ ਸੁੱਕੀ ਜਾਂਦਾ ਉਹਨਾਂ ਦਾ। ਖਾਣ ਪੀਣ ਜ਼ਿਆਦਾ, ਐਕਸਰਸਾਈਜ਼ ਘੱਟ, ਉਹਦੇ ਕਰਕੇ ਸ਼ੂਗਰ ਹੁੰਦੀ ਹੈ। ਇਸ ਲਈ ਸ਼ੂਗਰ ਵਾਸਤੇ ਸਭ ਤੋਂ ਬੈਸਟ ਇਲਾਜ ਹੈ ਐਕਸਰਸਾਈਜ਼। ਇਹ ਸਿਰਫ 4 ਚੀਜ਼ਾਂ ਤੁਸੀਂ ਲੈਣੀਆਂ ਨੇ। ਹਲਦੀ, ਟੈਨਸ਼ਨ ਜਿਹੜੀ ਹੈ ਉਹ ਲੈਣ ਦੀ ਲੋੜ ਨਹੀਂ, ਟੈਨਸ਼ਨ ਕਰਕੇ ਸਾਰੀਆਂ ਬਿਮਾਰੀਆਂ ਨੇ। ਟੈਨਸ਼ਨ ਨਾਲ ਸ਼ੂਗਰ ਵੀ ਹੁੰਦੀ ਹੈ, BP ਵੀ ਹੁੰਦਾ, ਹਾਰਟ ਦੀਆਂ ਬਿਮਾਰੀਆਂ ਹੁੰਦੀਆਂ, ਬੜੀਆਂ ਬਿਮਾਰੀਆਂ। ਕੁਦਰਤੀ ਡਾਈਟ ਜਿਹੜੀ ਪੇੜਾਂ ਤੇ ਲੱਗੀ ਹੈ, ਜਿਹੜੀ ਜ਼ਮੀਨ ਤੋਂ ਨਿਕਲੀ ਹੈ, ਉਹੀ ਖਾਣੀ ਹੈ। ਜਿਹੜੀ ਫੈਕਟਰੀਆਂ ਤੋਂ ਬਣ ਕੇ ਬਿਸਕੁਟ ਆ ਰਹੇ ਨੇ, ਨਮਕੀਨ ਆ ਰਹੀ ਹੈ, ਔਰ ਇਹੋ ਜਿਹੀ ਚੀਜ਼ਾਂ ਜਿਹੜੀਆਂ ਫੈਕਟਰੀਆਂ ਤੋਂ ਬਣ ਕੇ ਚਿਪਸ ਆ ਰਹੇ ਨੇ, ਇਹ ਬੱਚਿਆਂ ਨੂੰ ਬਿਲਕੁਲ ਨਾ ਦਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਰਪੱਖ ਪੋਸਟ ਚੈਨਲ ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਜਿਵੇਂ ਕਿ ਮੌਸਮ ਫੇਰ ਬਦਲ ਕਰ ਰਿਹਾ, ਤਾਂ ਉਵੇਂ ਹੀ ਲੋਕਾਂ ਨੂੰ ਜਿਹੜੇ ਕਿ ਸਮੱਸਿਆਵਾਂ ਦਾ ਕਾਫੀ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਲਗਾਤਾਰ ਲੋਕਾਂ ਨੂੰ, ਕਈਆਂ ਨੂੰ ਖਾਂਸੀ ਜਿਹੜਾ ਕਿ ਜ਼ੁਕਾਮ ਹੋ ਰਿਹਾ, ਜਾਂ ਹੋਰ ਵੀ ਕਈ ਬਿਮਾਰੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ। ਤਾਂ ਸਾਡੇ ਨਾਲ ਪਲੈਨਟ ਆਯੁਰਵੇਦ ਦੇ MD ਡਾਕਟਰ ਵਿਕਰਮ ਚੌਹਾਨ ਸਾਡੇ ਨਾਲ ਨੇ। ਗੱਲਬਾਤ ਕਰਾਂਗੇ ਕਿ ਆਖਿਰ ਇਸ ਮੌਸਮ ਦੇ ਵਿੱਚ ਕੀ ਉਪਾਅ ਜਿਹੜੇ ਕਿ ਕਰਨੇ ਚਾਹੀਦੇ। ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਅੱਛਾ ਲੱਗਿਆ ਮੈਨੂੰ। ਨਿਰਪੱਖ ਪੋਸਟ ਜਿਹੜਾ ਹੈ ਉਹ ਆਯੁਰਵੇਦ ਨੂੰ ਉੱਪਰ ਉਠਾਉਣ ਵਾਸਤੇ ਲੋਕਾਂ 'ਚ ਫੇਮਸ ਕਰ ਰਿਹਾ। ਥੈਂਕ ਯੂ ਵੈਰੀ ਮੱਚ ਜੀ। ਬਿਲਕੁਲ, ਜਿਵੇਂ ਸਰ ਦੇਖਿਆ ਜਾਵੇ ਤਾਂ ਮੌਸਮ ਫੇਰ ਬਦਲ ਕਰ ਰਿਹਾ ਲਗਾਤਾਰ, ਤਾਂ ਕਈ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਇਸ ਵਾਰ ਕਰਨਾ ਪੈ ਰਿਹਾ ਆ। ਤਾਂ ਜੇਕਰ ਗੱਲ ਕੀਤੀ ਵੀ ਖੰਘ ਦੀ, ਤਾਂ ਖੰਘ ਇੱਕ ਵਾਰ ਹੋ ਜਾਂਦੀ ਤਾਂ ਲਗਾਤਾਰ ਹੋ ਹੀ ਜਾਂਦੀ, ਪਰ ਰੁਕਣੇ ਦਾ ਨਾਮ ਨਹੀਂ ਲੈ ਰਹੀ। ਦੇਖੋ ਜੀ, ਇੱਕ ਤਾਂ ਮੌਸਮ ਦਾ ਵੀ ਹੈਗਾ, ਦੂਜਾ ਲੋਕੀ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੇ, ਹੈ ਨਾ। ਇਮਿਊਨਿਟੀ ਜਿਹੜੀ ਹੈ ਲੋਕਾਂ ਦੀ ਡਾਊਨ ਹੋਈ ਰਹਿੰਦੀ ਹੈ, ਕਿਉਂਕਿ ਖਾਣ ਪੀਣ ਵੱਲ ਉਹਨਾਂ ਦਾ ਗਲਤ ਚੀਜ਼ਾਂ ਖਾਣ ਵੱਲ ਜ਼ਿਆਦਾ ਧਿਆਨ ਹੈ। ਚੰਗੀਆਂ ਜਿਹੜੀਆਂ ਨਿਊਟ੍ਰੀਸ਼ੀਅਸ ਚੀਜ਼ਾਂ ਨੇ ਉਹ ਨਹੀਂ ਖਾਂਦੇ। ਤੇ ਸਾਨੂੰ ਵਿਟਾਮਿਨਸ ਦੀ ਲੋੜ ਹੁੰਦੀ ਹੈ, ਮਿਨਰਲ ਦੀ ਲੋੜ ਹੁੰਦੀ ਹੈ, ਉਹ ਸਾਡੀ ਆਪਣੇ ਪੰਜਾਬ ਦੀ ਜਾਂ ਇੰਡੀਆ ਦੀ ਖੁਰਾਕ 'ਚ ਬਹੁਤ ਨੇ, ਨੈਚੁਰਲ। ਅਸੀਂ ਜਿਹੜਾ ਆਮ ਤੌਰ 'ਤੇ ਪਹਿਲਾਂ ਪਿੰਨੀਆਂ ਬਣਾਉਂਦੇ ਸੀ, ਤਿਲ ਦੀਆਂ ਪਿੰਨੀਆਂ ਬਣਾ ਲਈਆਂ, ਅਲਸੀ ਦੇ ਬੀਜ ਦੀਆਂ ਪਿੰਨੀਆਂ ਬਣਾ ਲਈਆਂ, ਹੈ ਨਾ। ਆਮਲੇ ਦਾ ਚਵਨਪ੍ਰਾਸ਼ ਬਣਾਉਂਦੇ ਸੀਗੇ ਲੋਕੀ, ਆਪ ਹੀ ਬਣਾਉਂਦੇ ਸੀਗੇ, ਆਮ ਖਾਂਦੇ ਸੀਗੇ। ਆਮਲਾ ਜਿਹੜਾ ਵਿਟਾਮਿਨ ਸੀ ਨਾਲ ਭਰਿਆ ਹੋਇਆ, ਤੇ ਆਮਲਾ ਜਿਹੜਾ ਹੈਗਾ ਉਹ ਸਾਨੂੰ ਵਿਟਾਮਿਨ ਸੀ ਜਿਹੜਾ ਉਹ ਇਮਿਊਨਿਟੀ ਸਾਡੀ ਵਧਾਉਂਦਾ। ਜੇ ਵਿਟਾਮਿਨ ਸੀ ਅਸੀਂ ਰੋਜ਼ ਖਾਈਏ ਲਗਾਤਾਰ, ਤੇ ਸਾਨੂੰ ਸਰਦੀ, ਜ਼ੁਕਾਮ, ਖਾਂਸੀ, ਬੁਖਾਰ ਇਹੋ ਜਿਹੀ ਕੋਈ ਚੀਜ਼ਾਂ ਹੋਣ ਨਾ। ਤੇ ਆਮਲਾ ਅੱਖਾਂ ਦੀ ਰੋਸ਼ਨੀ, ਆਮਲੇ ਬਾਰੇ ਦੱਸਿਆ ਗਿਆ ਕਿ ਇਹ ਸਭ ਤੋਂ ਜ਼ਿਆਦਾ ਪਾਵਰਫੁਲ ਐਂਟੀ ਏਜਿੰਗ ਹੈ, ਬੁਢਾਪੇ ਨਾਸ਼ਕ ਹੈ। ਤੇ ਅੱਖਾਂ ਦੀ ਰੋਸ਼ਨੀ, ਵਾਲਾਂ ਦਾ ਟੈਕਸਚਰ, ਪ੍ਰੋਟੀਨ ਦੀ ਕਮੀ, ਵਿਟਾਮਿਨ C ਦੀ ਕਮੀ, ਕੈਲਸ਼ੀਅਮ ਦੀ ਕਮੀ, ਹੋਰ ਜਿੰਨੇ ਮਿਨਰਲ ਨੇ, ਜ਼ਿੰਕ ਮਿਨਰਲ ਹੋ ਗਿਆ, ਹੋਰ ਇਸ ਤੋਂ ਇਲਾਵਾ ਮੈਗਨੀਸ਼ੀਅਮ ਹੋ ਗਿਆ, ਸਭ ਦੀ ਕਮੀ ਨੂੰ ਆਮਲਾ ਦੂਰ ਕਰਦਾ। ਤਾਂ ਆਮਲਾ ਦੱਬ ਕੇ ਖਾਓ। ਆਮਲੇ ਦਾ ਮੌਸਮ ਹੈਗਾ, ਆਮਲੇ ਨੂੰ ਚਾਹੇ ਚੁਕੰਦਰ ਔਰ ਗਾਜਰ ਦੇ ਜੂਸ 'ਚ ਮਿਕਸ ਕਰਕੇ ਰੋਜ਼ ਪੀਓ, ਚਾਹੇ ਤੁਸੀਂ ਆਮਲਾ ਵੈਸੇ ਹੀ ਖਾਓ, ਚਾਹੇ ਆਮਲੇ ਦਾ ਮੁਰੱਬਾ ਖਾਓ, ਚਾਹੇ ਆਮਲੇ ਨੂੰ ਕਿਸੇ ਵੀ ਫਾਰਮ 'ਚ ਰੈਗੂਲਰ ਖਾਓ। ਵਿਟਾਮਿਨ C ਬਿਲਕੁਲ, ਜਿਵੇਂ ਪਹਿਲਾਂ ਦੇ ਸਮੇਂ 'ਚ ਮੈਂ ਕਹਿੰਦਾ ਇਹ ਚੀਜ਼ਾਂ ਘੱਟ ਹੁੰਦੀ ਸੀ, ਹੁਣ ਤਾਂ ਇਹ ਜ਼ਿਆਦਾ ਹੀ ਵੱਧਦੀ ਜਾ ਰਹੀ ਹੈ ਜ਼ਿੰਦਗੀ 'ਚ ਹੁਣ। ਬਿਲਕੁਲ। ਤੇ ਜੇ ਤੁਹਾਨੂੰ ਖਾਂਸੀ ਬਾਈ ਚਾਂਸ ਲੱਗ ਗਈ ਇਮਿਊਨਿਟੀ ਕਮਜ਼ੋਰ ਹੋਣ ਕਰਕੇ, ਤੇ ਸਿੰਪਲ ਨੁਸਖਾ ਹੈਗਾ, ਅਸੀਂ ਥੋੜ੍ਹੀ ਜਿਹੀ ਇਲਾਚੀ ਲੈ ਲਓ, ਥੋੜ੍ਹੀ ਜਿਹੀ ਦਾਲਚੀਨੀ ਲੈ ਲਓ। ਜਿੰਨੀ ਤੁਸੀਂ ਦਾਲਚੀਨੀ ਲੈਣੀ ਹੈ ਉਸ ਤੋਂ ਡਬਲ ਤੁਸੀਂ ਛੋਟੀ ਇਲਾਚੀ ਲੈਣੀ ਹੈ। ਮੰਨ ਲਓ 4 ਗ੍ਰਾਮ ਤੁਸੀਂ ਮੰਨ ਲਓ ਦਾਲਚੀਨੀ ਲੈ ਲਈ, ਤੇ 8 ਗ੍ਰਾਮ ਤੁਸੀਂ ਛੋਟੀ ਇਲਾਚੀ ਲੈਣੀ ਹੈ।
ਉਸ ਤੋਂ ਡਬਲ ਕਰ ਲਓ ਤੁਸੀਂ ਪਿਪਲੀ ਮਗਾ ਜਿਹਨੂੰ ਕਹਿੰਦੇ ਨੇ, ਉਸ ਤੋਂ ਡਬਲ ਕਰ ਲਓ ਵੰਸ਼ ਲੋਚਨ, ਇਹ ਤੁਹਾਨੂੰ ਪੰਸਾਰੀ ਤੋਂ ਮਿਲ ਜਾਣਾ, ਔਰ ਉਸ ਤੋਂ ਡਬਲ ਕਰ ਲਓ ਮਿਸ਼ਰੀ। ਇਹਨਾਂ ਨੂੰ ਡਬਲ ਕਰਕੇ ਜਿਸ ਰੇਸ਼ੋ 'ਚ ਮੈਂ ਦੱਸਿਆ, ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਕੇ ਤੇ ਇਹਨਾਂ ਨੂੰ ਪੀਸ ਲਓ। ਇਹਨਾਂ ਨੂੰ ਪੀਸ ਕੇ ਜਿਹੜਾ ਨੁਸਖਾ ਬਣੇਗਾ ਉਹਨੂੰ ਆਮ ਤੌਰ 'ਤੇ ਅਸੀਂ ਕਹਿੰਦੇ ਹਾਂ ਸਿੱਤੋਪਲਾਦੀ ਚੂਰਨ, ਜਿਹੜਾ ਕਿ ਕਾਫੀ ਫੇਮਸ ਚੂਰਨ ਹੈ ਆਯੁਰਵੇਦ ਦਾ। ਇਹ ਕੈਮਿਸਟਾਂ ਤੋਂ ਵੀ ਆਮ ਮਿਲ ਜਾਂਦਾ ਸਿੱਤੋਪਲਾਦੀ ਚੂਰਨ, ਪੂਰਾ ਨੈਚੁਰਲ ਹੈ। ਅਗਰ ਅਸੀਂ ਘਰ ਵੀ ਬਣਾਈਏ ਤਾਂ ਇੱਦਾਂ ਤੁਸੀਂ ਘਰ ਬਣਾ ਸਕਦੇ ਹੋ। ਅਤੇ ਉਹਨੂੰ ਪੀਸ ਕੇ ਉਹਦੇ 'ਚ ਮਿਸ਼ਰੀ ਮੁਸ਼ਰੀ ਜਿੱਦਾਂ ਮੈਂ ਦੱਸੀ ਹੈ ਡਬਲ ਮਾਤਰਾ ਨਾਲ, ਹੈ ਨਾ। ਅਤੇ ਉਹ ਤੁਸੀਂ 1 ਚਮਚਾ ਸਵੇਰੇ ਦੁਪਹਿਰੀ ਸ਼ਾਮੀ ਸ਼ਹਿਦ ਨਾਲ ਲਓ। ਕਿਸੇ ਵੀ ਤਰ੍ਹਾਂ ਦੀ ਖਾਂਸੀ ਹੋਏਗੀ, ਕੋਈ ਜ਼ੁਕਾਮ ਹੈ, ਰੇਸ਼ਾ ਹੈ ਜਿਹਦੇ ਪਿੱਛੇ ਨਜ਼ਲਾ ਡਿੱਗਦਾ, ਕਈਆਂ ਨੂੰ ਸਾਲ ਨਜ਼ਲਾ ਡਿੱਗਦਾ ਰਹਿੰਦਾ ਪਿੱਛੇ, ਹੈ ਨਾ, ਕਈਆਂ ਦਾ ਰੇਸ਼ਾ ਜ਼ੁਕਾਮ ਬੰਦ ਹੀ ਨਹੀਂ ਹੁੰਦਾ। ਅਤੇ ਕਰੋਨਿਕ ਰਾਈਨਾਈਟਸ, ਕਰੋਨਿਕ ਸਾਈਨੋਸਾਈਟਸ, ਜੇ ਕਿਸੇ ਨੂੰ ਕੋਈ ਅਕਿਊਟ ਖਾਂਸੀ ਹੈ, ਬ੍ਰੋਂਕਾਈਟਸ ਹੈ, ਅਕਿਊਟ ਜਿਹਨੂੰ ਕਹਿੰਦੇ ਖੰਘ ਬਲਗਮ ਬਣਦੀ ਹੈ, ਰੇਸ਼ਾ ਬਣਦਾ, ਉਹ ਬਹੁਤ ਉਹਦੇ ਵਾਸਤੇ ਕਾਮਯਾਬ ਚੀਜ਼ ਹੈ। ਸਵੇਰੇ ਦੁਪਹਿਰੀ ਸ਼ਾਮੀ 1 ਚਮਚਾ। ਮਤਲਬ ਇਸ ਚੀਜ਼ ਨਾਲ ਬਚਾਅ ਹੋ ਸਕਦਾ ਆ? ਬਿਲਕੁਲ, ਇਹਦੇ ਨਾਲ ਠੀਕ ਹੋ ਜਾਏਗੀ ਕਿਸੇ ਵੀ ਤਰ੍ਹਾਂ ਦੀ ਖਾਂਸੀ ਹੋ। ਦਮਾ ਵੀ, ਈਵਨ ਜਿਹੜਾ ਦਮਾ ਹੋ ਜਾਂਦਾ, ਕਈਆਂ ਨੂੰ ਦਮੇ ਦੇ ਅਟੈਕ ਪੈਂਦੇ ਨੇ, ਉਹ ਹੌਲੀ ਇਹ ਦਮੇ ਦੇ ਅਟੈਕ ਹੋਣੇ ਬੰਦ ਹੋ ਜਾਣਗੇ। ਚਾਹੇ ਜਿੰਨੀ ਮਰਜ਼ੀ ਪੁਰਾਣੀ ਹੋਵੇ ਖੰਘ, ਜਿੰਨੀ ਮਰਜ਼ੀ ਪੁਰਾਣੀ ਹੋਵੇ। ਮੈਂ ਇੰਨੇ ਐਕਸਪੀਰੀਅੰਸ ਨੇ। ਮੈਂ ਤਾਂ ਇੱਕ ਫੌਜੀ ਆਉਂਦਾ ਸੀ ਮੇਰੇ ਕੋਲ, ਉਹਨਾਂ ਨੂੰ ਭਾਈ ਸਾਹਿਬ ਨੂੰ ਸੀ ਦਮੇ ਦੀ ਸ਼ਿਕਾਇਤ, ਉਹਨਾਂ ਨੂੰ ਮੈਂ ਸਿੱਤੋਪਲਾਦੀ ਆਪਣੇ ਹੱਥ ਦਾ ਬਣਿਆ ਦੇ ਬੈਠਾ ਹੈ। ਉਹ ਕਹਿੰਦੇ ਜੀ ਜਦੋਂ 5-7 ਦਿਨਾਂ ਬਾਅਦ ਆਏ ਮੇਰੇ ਕੋਲ, ਕਹਿੰਦੇ ਮੇਰੀ ਨਾ 20 ਸਾਲ ਪੁਰਾਣਾ ਦਮਾ ਸੀਗਾ, 5 ਦਿਨਾਂ 7 ਦਿਨਾਂ ਕਿੱਦਾਂ ਠੀਕ ਕੀਤਾ ਤੁਸੀਂ, ਮੈਨੂੰ ਸਾਰਾ ਜ਼ਾਰ ਦੇ ਦਿਓ ਆਪਣਾ। ਮੈਂ ਕਿਹਾ ਜੀ ਮੈਂ ਹੋਰ ਪੇਸ਼ੈਂਟ ਨੂੰ ਵੀ ਦੇਣਾ ਹੈ। ਨਹੀਂ ਤੁਸੀਂ ਸਾਰਾ ਦੇ ਦਿਓ, ਸਾਰੇ ਪੈਸੇ ਲੈ ਲਓ, ਮੈਨੂੰ ਆਹ ਜ਼ਾਰ ਦੇ ਦਿਓ। ਤੇ ਉਹ ਮੇਰੇ ਤੋਂ ਲੈ ਕੇ ਗਏ ਸਾਰਾ ਜ਼ਾਰ, ਮੈਂ ਦੁਬਾਰਾ ਬਣਾਇਆ ਫਿਰ। ਤੇ ਇਹ ਤੁਸੀਂ ਘਰ ਬਣਾਓ, ਨੁਸਖਾ ਬਹੁਤ ਕਾਮਯਾਬ ਹੈ, ਬਹੁਤ ਅੱਛਾ। ਇੱਕ ਪਾਸੇ ਚਲੋ ਇਹ ਹੋ ਗਿਆ ਮੌਸਮ ਫੇਰ ਬਦਲਦਾ, ਦੂਜੇ ਪਾਸੇ ਕਈ ਦੀ ਅੱਖਾਂ 'ਚੋਂ ਬਹੁਤ ਪਾਣੀ ਆਉਂਦਾ ਆ ਹਰ ਟਾਈਮ, ਜਦੋਂ ਪਾਣੀ ਵਗੀ ਜਾਣਾ ਬਿਨਾਂ ਮਤਲਬ ਤੇ, ਉਹਦਾ ਵੀ ਕੋਈ ਹੈ ਨੁਕਸਾ ਇਹ ਚੀਜ਼ ਦਾ ਲੈ ਕੇ? ਦੇਖੋ, ਇੱਕ ਤਾਂ ਪੋਲਿਊਸ਼ਨ ਵੀ ਬਹੁਤ ਕਾਰਨ ਹੈ, ਦੂਜਾ ਜਿਹੜਾ ਅਸੀਂ ਅੱਜ ਕੱਲ੍ਹ ਮੋਬਾਈਲ ਫੋਨ ਜ਼ਿਆਦਾ ਯੂਜ਼ ਕਰਨ ਲੱਗ ਗਏ, ਤੀਜਾ ਜਿਹੜਾ ਨਾ ਕਈਆਂ ਨੂੰ ਇੰਟਰਨਲ ਡਿਜ਼ੀਜ਼ ਵੀ ਹੁੰਦੀ ਹੈ, ਕਮਜ਼ੋਰੀ ਕਰਕੇ ਕਹਿ ਲਓ, ਜਾਂ ਡਾਇਬਟੀਜ਼ ਕਰਕੇ ਕਹਿ ਲਓ, ਜਾਂ ਬਲੱਡ ਪ੍ਰੈਸ਼ਰ ਕਰਕੇ ਕਹਿ ਲਓ। ਕਈਆਂ ਨੂੰ ਇਹੋ ਜਿਹੀਆਂ ਡਿਜ਼ੀਜ਼ ਵੀ ਹੁੰਦੀਆਂ ਨੇ, ਉਹਦੇ ਕਰਕੇ ਵੀ ਅੱਖਾਂ 'ਚੋਂ ਕਈ ਵਾਰ ਪਾਣੀ ਆਉਂਦਾ। ਕਈਆਂ ਨੂੰ ਕਾਲਾ ਮੋਤੀਆ ਆ ਰਿਹਾ ਹੁੰਦਾ, ਕਾਲੇ ਮੋਤੀਆ ਕਰਕੇ ਵੀ ਪਾਣੀ ਆਉਂਦਾ। ਅਤੇ ਇੱਕ ਸਿੰਪਲ ਜਿਹੜਾ ਇੱਕ ਜੜੀ ਬੂਟੀ ਹੈ ਪੰਜਾਬ 'ਚ, ਉਹਨੂੰ ਇੱਟ ਸਿੱਟ ਕਹਿੰਦੇ ਨੇ। ਇੱਟ ਸਿੱਟ ਕਹਿੰਦੇ ਪੁਨਰ ਨਵਾ, ਸੰਸਕ੍ਰਿਤ 'ਚ ਪੁਨਰ ਨਵਾ, ਪੁਨਰ ਮਤਲਬ ਦੁਬਾਰਾ ਤੋਂ ਨਵਾਂ ਬਣਾ ਦਿੰਦੀ ਹੈ। ਅਤੇ ਇੱਟ ਸਿੱਟ ਦਾ ਜਿਹੜਾ ਹੈ ਤੁਸੀਂ ਅਰਕ ਕੱਢਣਾ ਪੈਣਾ ਤੁਹਾਨੂੰ। ਹੁਣ ਅਰਕ ਕੱਢਣਾ, ਉਹਦੀ ਮੈਂ ਡਿਟੇਲ 'ਚ ਤੈਨੂੰ ਦੱਸ ਨਹੀਂ ਸਕਦਾ ਕਿਉਂਕਿ ਲੰਬਾ ਪ੍ਰੋਸੀਜਰ ਹੈ। ਉਹਦੀ ਭਾਫ ਬਣਾ ਕੇ, ਉਹਨੂੰ ਠੰਡਾ ਕਰਕੇ, ਜਿੱਦਾਂ ਜੜੀ ਬੂਟੀ ਲੈ ਲਈ, ਉਹਨੂੰ ਗਰਮ ਕੀਤਾ, ਉਹਦੀ ਭਾਫ ਉੱਡੇਗੀ, ਉਹਨੂੰ ਭਾਫ ਨੂੰ ਠੰਡਾ ਕਰ ਲਿਆ, ਉਹਦੀ ਜਿਹੜੀ ਨਾਲੀ ਜਿਹੜੀ ਭਾਫ ਨੂੰ ਕੱਢ ਲਿਆ ਕਿਸੇ ਠੰਡੇ ਬਰਤਨ ਦੇ ਵਿੱਚ, ਤੇ ਉਹ ਬਣ ਗਿਆ ਉਹਦਾ ਅਰਕ। ਉਹਨੂੰ ਕਹਿੰਦੇ ਅਰਕ ਬਣਾ ਲਿਆ। ਤੇ ਪੁਨਰਨਵਾ ਦਾ ਅਰਕ ਕੱਢ ਲਿਆ। ਬੇਸ਼ੱਕ ਉਹਦੇ 'ਚ ਤੁਸੀਂ ਥੋੜ੍ਹਾ ਜਿਹਾ ਆਮਲਾ ਵੀ ਪਾ ਲਓ, ਉਸੇ ਜੜੀ ਵਿੱਚ ਕਈ ਆਮਲਾ ਪਾ ਲਓ, ਪੁਨਰਨਵਾ ਪਾ ਲਓ। ਮਮੀਰਾ ਵੀ ਇੱਕ ਪੰਸਾਰੀ ਤੋਂ ਮਿਲ ਜਾਏਗਾ ਤੁਹਾਨੂੰ। ਮਮੀਰਾ ਬਹੁਤ ਕਾਮਯਾਬ ਜੜੀ ਬੂਟੀ ਆ ਅੱਖਾਂ ਵਾਸਤੇ, ਉਹ ਵੀ ਤੁਸੀਂ ਪੰਸਾਰੀ ਤੋਂ ਲੈ ਕੇ ਉਹ ਵੀ ਵਿੱਚੇ ਪਾ ਲਓ। ਉਹਦਾ ਇਹਨਾਂ ਜੜੀਆਂ ਬੂਟੀਆਂ ਦਾ ਅਰਕ ਕੱਢ ਲਓ। ਅਤੇ ਅਰਕ ਜਦੋਂ ਨਿਕਲੇਗਾ ਅਤੇ ਉਹ ਤੁਸੀਂ ਅਰਕ ਜਿਹੜੀਆਂ ਉਹਦੇ ਆਈ ਡਰੋਪਸ ਜਿਹੜੇ ਨੇ, ਉਹ ਤੁਸੀਂ ਯੂਜ਼ ਕਰੋ ਸਵੇਰੇ ਦੁਪਹਿਰੀ ਸ਼ਾਮੀ। ਅਤੇ ਉਹ ਨੀਟ ਐਂਡ ਕਲੀਅਰ ਹੋ ਗਿਆ, ਬਿਨਾਂ ਇਨਫੈਕਸ਼ਨ ਤੋਂ ਹੋ ਗਿਆ, ਕਿਉਂਕਿ ਭਾਫ ਹੈ। ਔਰ ਸਾਫ਼ ਸੁਥਰੇ ਤਰੀਕੇ ਨਾਲ ਸਟੋਰ ਕਰਕੇ ਉਹਨੂੰ ਤੁਸੀਂ ਯੂਜ਼ ਕਰੋ। ਉਹਦੇ ਨਾਲ ਅੱਖਾਂ ਦੀ ਜਿਹੜੀ ਤੁਹਾਡੀ ਜਲਨ ਹੈ ਉਹ ਠੀਕ ਹੋਏਗੀ। ਥੋੜ੍ਹਾ ਨਹੀਂ ਤਾਂ ਤੁਸੀਂ ਅੱਖਾਂ ਬੰਦ ਕਰਕੇ, ਅਗਰ ਤੁਸੀਂ ਰੋਜ਼ ਐਲੋਵੇਰਾ ਦਾ ਪੱਤਾ ਲੈ ਕੇ ਨਾ, ਉਹਦੇ 'ਚੋਂ ਜੈਲ ਕੱਢ ਕੇ ਉਹ ਵੀ ਤੁਸੀਂ ਰੱਖ ਲਓਗੇ ਨਾ 5-5 ਮਿੰਟ ਰੋਜ਼, ਐਲੋਵੇਰਾ ਦਾ ਜੈਲ, ਉਹਦੇ ਨਾਲ ਵੀ ਅੱਖਾਂ ਨੂੰ ਫਰਕ ਪਏਗਾ। ਹੋਰ ਤੁਸੀਂ ਕਰ ਸਕਦੇ, ਅੱਖਾਂ ਨੂੰ ਚੰਗੀ ਤਰ੍ਹਾਂ ਸਾਫ਼ ਰੱਖੋ, ਅੱਖਾਂ 'ਤੇ ਪਾਣੀ ਨਾਲ ਧੋਵੋ ਉਹਨਾਂ ਨੂੰ। ਔਰ ਤਰਾਟਕ ਕਿਰਿਆ ਆਮ ਤੌਰ 'ਤੇ ਆਯੁਰਵੇਦ 'ਚ ਕਹਿੰਦੇ ਨੇ, ਯੋਗ 'ਚ ਕਹਿੰਦੇ ਨੇ ਵੀ ਕਿਸੇ ਚੀਜ਼ 'ਤੇ ਫੋਕਸ ਕਰੋ। ਔਰ ਕਦੀ ਦੂਰ ਦੇਖੋ, ਦੂਰ ਦ੍ਰਿਸ਼ਟੀ। ਕਦੀ ਅਸੀਂ ਅਸਮਾਨ ਦੇ ਤਾਰੇ ਨਹੀਂ ਦੇਖੇ, ਹੁਣ ਮੋਬਾਈਲ ਫੋਨ ਹੀ ਦੇਖਦੇ ਰਹਿੰਦੇ ਹਾਂ, ਹੈ ਨਾ। ਤੁਸੀਂ ਦੂਰ ਦੇਖੋ 1 ਮਿੰਟ 2 ਮਿੰਟ, ਫਿਰ ਨੇੜੇ ਦੇਖੋ 1-2 ਮਿੰਟ, ਫਿਰ ਦੂਰ ਦੇਖੋ। ਅਤੇ ਉਹਦੇ ਨਾਲ ਤੁਹਾਡੀ ਜਿਹੜੀ ਅੱਖਾਂ ਦੇ ਮਸਲ ਦੀ ਪਾਵਰ ਵੱਧ ਜਾਏਗੀ, ਤੁਹਾਡੀਆਂ ਅੱਖਾਂ ਦੀ ਰੋਸ਼ਨੀ ਵਾਪਸ ਆਉਣੀ ਸ਼ੁਰੂ ਹੋ ਜਾਏਗੀ। ਅੱਛਾ, ਜਿਵੇਂ ਲੋਕ ਕੰਮ ਕਰਦੇ ਆ, ਮਤਲਬ ਕੰਪਿਊਟਰ ਦੇ ਸਾਹਮਣੇ ਬੈਠ ਕੇ, ਹੈ ਨਾ, ਸਾਰਾ ਦਿਨ ਬੈਠੇ ਰਹਿੰਦੇ ਨੇ, ਮਤਲਬ ਕਿ ਤੁਸੀਂ ਜਿਵੇਂ ਦੱਸਿਆ ਵੀ ਨੇੜੇ ਜਾਂ ਦੂਰ ਦੇਖਣਾ ਚਾਹੀਦਾ ਹੈ ਇਹ ਚੀਜ਼ ਨੂੰ ਲੈ ਕੇ। ਇਹ ਐਕਸਰਸਾਈਜ਼ ਹੈ, ਜਿੱਦਾਂ ਅਸੀਂ ਜਿੰਮ ਜਾਂਦੇ ਹਾਂ ਨਾ, ਜਿੰਮ ਜਾ ਕੇ ਆਪਣੇ ਡੋਲੇ ਬਣਾਉਂਦੇ ਹਾਂ, ਮਸਲ ਬਣਾਉਂਦੇ ਹਾਂ। ਇੱਥੇ ਅੱਖਾਂ ਦੇ ਚਾਰੇ ਪਾਸੇ ਮਸਲ ਲੱਗੇ ਹੁੰਦੇ ਨੇ। ਉਹ ਮਸਲ ਜਿਹੜੇ ਨੇ, ਅਗਰ ਅਸੀਂ ਉਹਨਾਂ ਦੀ ਐਕਸਰਸਾਈਜ਼ ਕਰਾਂਗੇ, ਇਹ ਸੱਜੇ ਦੇਖਿਆ, ਫਿਰ ਖੱਬੇ ਦੇਖਿਆ, ਫਿਰ ਉੱਪਰ ਦੇਖਿਆ, ਥੱਲੇ ਦੇਖਿਆ, ਉਹ ਜਾਂ ਦੂਰ ਦੇਖਿਆ, ਅਤੇ ਉਹ ਸਾਡੇ ਮਸਲ ਦੀ ਐਕਸਰਸਾਈਜ਼ ਹੈ। ਜਦੋਂ ਅਸੀਂ ਦੂਰ ਦੇਖਦੇ ਹਾਂ ਨਾ, ਤਾਂ ਜਿਹੜਾ ਸਾਡਾ ਪੁਤਲੀ ਹੈ ਉਹ ਇੱਦਾਂ ਹੋ ਜਾਂਦੀ ਹੈ,
ਮਤਲਬ ਡਾਇਲੇਟ ਕਰ ਜਾਂਦੀ ਹੈ। ਨੇੜੇ ਦੇਖਦੇ ਆ ਫਿਰ ਉਸ ਜਿੱਦਾਂ ਕੈਮਰੇ ਦਾ ਲੈਂਸ ਨਹੀਂ ਫੋਕਸ ਕਰਦਾ, ਤੁਸੀਂ ਦੇਖਿਆ ਹੋਏਗਾ, ਬਿਲਕੁਲ ਸੇਮ ਜਦੋਂ ਤੁਸੀਂ ਦੂਰ ਫੋਕਸ ਕਰਦੇ ਹੋ ਇੱਕਦਮ ਵਾਈਡ ਹੋਣਾ ਸ਼ੁਰੂ ਹੋ ਜਾਂਦਾ, ਜਦੋਂ ਨੇੜੇ ਆਉਂਦੇ ਹੋ ਤਾਂ ਇੱਦਾਂ ਹੋ ਜਾਂਦਾ। ਇੱਦਾਂ ਹੀ ਆ ਸਾਡਾ ਲੈਂਸ ਲੱਗਿਆ ਬਾਹਰ, ਇੱਦਾਂ ਹੀ ਉਹ ਫੋਕਸ ਕਰਦਾ। ਤੇ ਜਦੋਂ ਅਸੀਂ ਇੱਦਾਂ ਕਰਕੇ ਫੋਕਸ ਕਰਾਂਗੇ ਤੇ ਸਾਡੀ ਐਕਸਰਸਾਈਜ਼ ਹੋ ਜਾਏਗੀ, ਉਹ ਸਟਰੋਂਗ ਹੋ ਜਾਏਗਾ, ਅੱਖਾਂ ਦਾ ਨੰਬਰ ਵੀ ਘਟ ਜਾਏਗਾ, ਅੱਖਾਂ ਦੇ ਪਾਣੀ ਵੀ ਆਉਣਾ ਬੰਦ ਹੋ ਜਾਏਗਾ, ਕਾਲਾ ਮੋਤੀ ਦਾ ਪਾਣੀ ਵੀ ਠੀਕ ਟਾਈਮ ਤੇ ਨਿਕਲਣਾ ਸ਼ੁਰੂ ਹੋ ਜਾਏਗਾ ਤੇ ਲੋਕੀ ਆਪਰੇਸ਼ਨ ਤੋਂ ਵੀ ਬਚਣਾ ਸ਼ੁਰੂ ਹੋ ਜਾਣਗੇ। ਬਿਲਕੁਲ ਸਰ, ਇੱਕ ਤੇ ਹੋਰ ਵੀ ਇੱਕ ਵੱਡੀ ਬਿਮਾਰੀ ਹੈ ਜੀ, ਕਾਲਾ ਪੀਲੀਆ ਜਿਹਨੂੰ ਕਹਿ ਦਿੰਦੇ ਹੁੰਦੇ ਆ। ਹਾਂਜੀ, ਇਹ ਬਹੁਤ ਕਈ ਲੋਕਾਂ ਨੂੰ ਹੋ ਜਾਂਦਾ ਤਾਂ ਸਹੀ ਨਹੀਂ ਹੁੰਦਾ। ਬਹੁਤ ਲੋਕ ਆਪਣਾ ਇਲਾਜ ਵੀ ਕਰਾਉਂਦੇ ਨੇ ਪਰ ਸਹੀ ਉਹਨਾਂ ਨੂੰ ਤਰੀਕਾ ਨਹੀਂ ਮਿਲਦਾ, ਨਾ ਹੀ ਉਹ ਸਹੀ ਇਲਾਜ ਮਿਲਦਾ ਉਹਨਾਂ ਨੂੰ, ਕਈਆਂ ਨੂੰ। ਇਹ ਬੜਾ ਵਧੀਆ ਤੁਸੀਂ ਸਵਾਲ ਕੀਤਾ ਕਾਲਾ ਪੀਲੀਆ ਦਾ। ਕਾਲਾ ਪੀਲੀਆ ਜਿਹੜਾ ਹੈ ਨਾ, ਇਹਨੂੰ ਮੈਡੀਕਲ ਟਰਮਨੋਲੋਜੀ 'ਚ ਹੈਪੇਟਾਈਟਸ ਬੀ ਕਹਿੰਦੇ ਨੇ। ਹੈਪੇਟਾਈਟਸ ਬੀ ਇੱਕ ਇਨਫੈਕਸ਼ੀਅਸ ਬਿਮਾਰੀ ਹੈ ਜਿਹੜੀ ਕਿ ਆਮ ਤੌਰ 'ਤੇ ਜਿੱਦਾਂ ਏਡਸ ਫੈਲਦਾ ਉੱਦਾਂ ਹੀ ਫੈਲਦਾ। ਬੜੀ ਜਨਤਾ ਨੂੰ ਹੈਗਾ, ਵਾਇਰਸ ਜਿਹੜਾ ਹੈ ਬੋਡੀ 'ਚ ਐਂਟਰ ਕਰ ਜਾਂਦਾ। ਜਿੱਦਾਂ ਕਿਸੇ ਡਾਕਟਰ ਨੇ ਸੂਈ ਲਾਤੀ, ਉਹਨੂੰ ਚੰਗੀ ਤਰ੍ਹਾਂ ਡਿਸਪੋਜ਼ੇਬਲ ਸਰਿੰਜ ਨਹੀਂ ਲਾਈ, ਉਹਨੂੰ ਸਾਫ਼ ਨਹੀਂ ਕੀਤਾ, ਜਾਂ ਉਹਨੂੰ ਕੀ ਕਹਿੰਦੇ ਨੇ, ਉਹਨੂੰ ਉਬਾਲਿਆ ਨਹੀਂ। ਖੈਰ ਉਬਾਲਣ ਵਾਲਾ ਸਿਸਟਮ ਤਾਂ ਅੱਜ ਕੱਲ੍ਹ ਬੰਦ ਹੋ ਗਿਆ, ਪਰ ਡਿਸਪੋਜ਼ੇਬਲ ਸਰਿੰਜ ਜਾਂ ਬਲੱਡ ਟਰਾਂਸਫਿਊਜ਼ਨ ਕਰਦੇ ਵਕਤ ਜਿਹੜੀਆਂ ਨਰਸਾਂ ਜਿਹੜੀਆਂ ਨੇ ਉਹ ਧਿਆਨ ਨਾ ਰੱਖਣ, ਹੈ ਨਾ, ਜਾਂ ਫਿਰ ਜਿਹੜੇ ਸੂਈ ਮਾਰਦੇ ਨੇ ਟੈਸਟ ਕਰਨ ਲੱਗਿਆ, ਸੇਮ ਹੀ ਸੂਈ ਨਾਲ ਦੋ ਬੰਦਿਆਂ ਦਾ ਟੈਸਟ ਕਰਤਾ ਤਾਂ ਵੀ ਤੋਂ ਮਤਲਬ ਇੱਕ ਬੰਦੇ ਦਾ ਬਲੱਡ ਦੂਜੇ ਬੰਦੇ ਦੇ ਬਲੱਡ 'ਚ ਅਗਰ ਕਿਸੇ ਤਰੀਕੇ ਨਾਲ ਚਲਾ ਗਿਆ ਤਾਂ ਹੈਪੇਟਾਈਟਸ ਬੀ ਹੋਣ ਦਾ ਚਾਂਸ ਰਹਿੰਦਾ ਹੈਗਾ। ਉਹਨਾਂ ਨੂੰ ਕਾਲਾ ਪੀਲੀਆ ਕਹਿੰਦੇ ਨੇ। ਉਹਦੇ ਵਰਲਡ 'ਚ ਬਹੁਤ ਔਖਾ ਇਲਾਜ ਕਰਨਾ, ਦਵਾਈਆਂ ਐਂਟੀਵਾਇਰਲ ਦਿੰਦੇ ਨੇ ਡਾਕਟਰ, ਪਰ ਉਹਦੀ ਵਾਇਰਸ ਦੀ ਸੰਖਿਆ ਵੱਧਦੀ ਜਾਂਦੀ ਹੈ। ਉਹਦਾ ਟੈਸਟ ਹੁੰਦਾ ਕੁਆਂਟੀਟੇਟਿਵ ਐਨਾਲਿਸਿਸ, ਤੇ ਉਹ ਵਾਇਰਸ ਨੂੰ ਖ਼ਤਮ ਕਰਨਾ ਮਾਡਰਨ ਸਿਸਟਮ ਨਾਲ ਬੜਾ ਔਖਾ ਕੰਮ ਹੈ। ਬਟ ਇਹ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਸਾਡੇ ਆਯੁਰਵੇਦ 'ਚ ਐਸੀਆਂ ਜੜੀਆਂ ਬੂਟੀਆਂ ਨੇ ਜਿਹੜਾ ਪ੍ਰੈਕਟੀਕਲੀ ਮੈਂ ਦੇਖਦਾ, ਰੋਜ਼ ਦੇਖਦਾ, ਕਿ ਜਿੱਦਾਂ ਕਿ ਇੱਕ ਭੂਮੀ ਆਮਲਾ ਕਹਿੰਦੇ ਨੇ, ਆਮਲੇ ਵਰਗਾ ਛੋਟਾ ਜਿਹਾ ਪੌਦਾ ਹੁੰਦਾ 1.5-2 ਫੁੱਟ ਦਾ, ਉਹਦੇ ਪੱਤਿਆਂ ਦੇ ਥੱਲੇ ਨਾ ਆਮਲੇ ਲੱਗੇ ਹੁੰਦੇ ਨੇ। ਇੱਥੇ ਇੱਕ ਸਾਡੇ 36 ਸੈਕਟਰ 'ਚ ਹੀ ਇੱਥੇ ਸਾਈਕਲ ਵਾਲਾ ਸੀਗਾ, ਉਸ ਸਾਈਕਲ ਪੈਂਚਰ ਲਾਉਂਦਾ ਸੀ, ਮੈਨੂੰ ਪੁਲਿਸ ਵਾਲਾ ਕੋਈ ਇੱਥੇ ਸੈਰ ਕਰਦਾ ਸੀ, ਉਹਨੇ ਕਿਹਾ ਡਾਕਟਰ ਸਾਹਿਬ ਇਹ ਵਿਚਾਰੇ ਦਾ ਨਾ ਇਲਾਜ ਨਹੀਂ ਹੋ ਰਿਹਾ, ਇਹਨੂੰ ਕਾਲਾ ਪੀਲੀਆ ਹੈਗਾ, ਤੁਸੀਂ ਕੋਈ ਇਲਾਜ ਦੱਸੋ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਆ ਲੱਗਿਆ ਭੂਮੀ ਆਮਲਾ, ਇਹ ਤੋੜ ਕੇ ਖਾਈ ਜਾਇਆ ਕਰ, ਇਹਦਾ ਰਸ ਪੀ ਜਾਇਆ ਕਰ। ਤੇ ਉਹ ਜੀ ਇੱਥੇ ਉਹਦੀ ਪਛਾਣ ਕਰਾਤੀ ਮੈਂ ਉਹਨੂੰ ਭੂਮੀ ਆਮਲੇ ਦੀ, ਤੇ ਬੜੀ ਆਸਾਨ ਹੈ ਪਛਾਣ ਦਾ, ਔਖਾ ਕੰਮ ਨਹੀਂ ਹੈਗਾ। ਉਹਨੇ ਉਹ ਤੋੜ ਕੇ ਉਹਨੂੰ ਮੈਂ ਦੱਸਤਾ ਰੋਜ਼ ਦਾ ਇੰਨੇ ml ਜੂਸ ਕੱਢ ਕੇ ਪੀਣਾ, ਉਹ ਪੀਂਦਾ ਰਿਹਾ ਤੇ ਉਹਦਾ ਕਾਲਾ ਪੀਲੀਆ ਠੀਕ ਹੋ ਗਿਆ, ਮਤਲਬ ਜੜ ਤੋਂ ਹੀ ਖਤਮ ਹੋ ਗਿਆ। ਜੜ ਤੋਂ ਹੀ ਖਤਮ ਹੋ ਗਿਆ। ਮੇਰੇ ਕੋਲ ਕਈ ਹਜ਼ਾਰਾਂ ਪੇਸ਼ੈਂਟ ਨੇ, ਉਹਨਾਂ ਦੇ ਮੈਂ ਵੀਡੀਓ ਟੈਸਟੀਮੋਨੀਅਲਸ ਬਣਾਏ ਨੇ, YouTube ਤੇ ਆਪਣੇ ਚੈਨਲ ਤੇ ਪਾਏ ਨੇ। ਮੈਂ ਪੇਸ਼ੈਂਟ ਦੇਖਦਾ ਕਾਲਾ ਪੀਲੀਆ ਦੇ ਪੂਰੇ ਵਰਲਡ ਤੋਂ, ਤੇ ਉਹਨਾਂ ਦਾ ਟੈਸਟ ਵੀ ਕਰਨਾ ਮੈਂ, ਕੁਆਂਟੀਟੇਟਿਵ ਐਨਾਲਿਸਿਸ, PCR DNA ਟੈਸਟ ਹੁੰਦਾ ਵਾਇਰਸ ਦਾ, ਉਹ ਵਾਇਰਸ ਜੜ ਤੋਂ ਖਤਮ ਹੋ ਜਾਂਦਾ। ਤੇ ਕਾਲਾ ਪੀਲੀਆ ਇਸ ਤੋਂ ਇਲਾਵਾ ਕੁਟਕੀ ਹੈ, ਪੁਨਰਨਵਾ ਹੈ, ਬਰਿੰਗਰਾਜ ਹੈ ਨਾ, ਮਕੋ ਹੈ, ਇਹ ਸਾਰੀਆਂ ਜੜੀਆਂ ਬੂਟੀਆਂ ਜਿਹੜੀਆਂ ਲੀਵਰ 'ਤੇ ਕੰਮ ਕਰਦੀਆਂ ਨੇ, ਔਰ ਉਹ ਲੀਵਰ ਦੀਆਂ ਬਿਮਾਰੀਆਂ, ਜਿੱਦਾਂ ਇੱਕ ਕਾਲਮੇਘ ਵੀ ਜੜੀ ਬੂਟੀ ਹੁੰਦੀ ਹੈ, ਜਿਹੜੀਆਂ ਕਿ ਇੱਕ ਕਾਸਨੀ ਜਿਹੜੀ ਬੜੀ ਇੰਪੋਰਟੈਂਟ ਜੜੀ ਬੂਟੀ ਹੈ ਲੀਵਰ ਵਾਸਤੇ, ਤੇ ਕਾਸਨੀ ਦੇ ਪੱਤੇ ਹੋ ਗਏ ਜਾਂ ਕਾਸਨੀ ਦੀ ਜੜ ਹੋ ਗਈ, ਆਮ ਪੰਜਾਬ 'ਚ ਪਿੰਡਾਂ 'ਚ ਲੱਗੀ ਹੋਈ ਹੈ, ਬਰਸੀਮ ਦੇ ਖੇਤਾਂ 'ਚ ਆਮ ਹੁੰਦੀ ਹੈ ਨਾ, ਕਾਲਮੇਘ ਹੋ ਗਿਆ। ਤੋ ਇਹ ਜੜੀਆਂ ਬੂਟੀਆਂ ਜਿਹੜੀਆਂ ਨੇ ਇਹ ਲੀਵਰ ਨੂੰ ਕਲੀਨ ਕਰਦੀਆਂ ਨੇ, ਲੀਵਰ ਨੂੰ ਡਿਟੌਕਸ ਕਰਦੀਆਂ ਨੇ। ਤੇ ਯਕ੍ਰਿਤ ਪਲੀਹਾਂਤਕ ਚੂਰਨ ਵੀ ਹੈਗਾ ਇੱਕ, ਜਿਹੜਾ ਕਿ ਯਕ੍ਰਿਤ ਮਤਲਬ ਲੀਵਰ। ਇਹ ਕਾਲਾ ਪੀਲੀਆ ਹੋ ਗਿਆ ਜਾਂ ਨਾਰਮਲ ਪੀਲੀਆ ਹੋ ਗਿਆ, ਜੌਂਡਿਸ ਹੋ ਗਿਆ, ਹੈਪੇਟਾਈਟਸ A ਹੋ ਗਿਆ, B ਹੋ ਗਿਆ, C ਹੋ ਗਿਆ, ਇਹ ਸਾਰੇ ਆਯੁਰਵੇਦ 'ਚ ਜਾਂ ਸ਼ਰਾਬ ਕਰਕੇ ਜਿਨ੍ਹਾਂ ਦਾ ਲੀਵਰ ਖਰਾਬ ਹੋ ਰਿਹਾ, ਉਹਨਾਂ ਦਾ ਵੀ ਲੀਵਰ ਇਹਨਾਂ ਦਵਾਈਆਂ ਨਾਲ ਠੀਕ ਕੀਤਾ ਜਾ ਸਕਦਾ ਹੈ। ਬਿਲਕੁਲ। ਇਹਦੇ ਲੱਛਣ ਦੇ ਬਾਰੇ ਮੈਂ ਪੁੱਛੂੰਗਾ ਵੀ ਲੱਛਣ ਕੀ ਹੁੰਦੇ ਜਦੋਂ ਕਾਲਾ ਪੀਲੀਆ ਹੋ ਜਾਂਦਾ ਕਿਸੇ ਨੂੰ ਵੀ, ਤਾਂ ਕਿਵੇਂ ਪਤਾ ਲੱਗਦਾ ਵੀ ਸਾਨੂੰ ਇਹ ਹੋ ਚੁੱਕਿਆ, ਕਿਸੇ ਬੰਦੇ ਨੂੰ ਵੀ, ਕਿਸੇ ਨੂੰ ਵੀ ਇਹ ਚੀਜ਼ਾਂ? ਆਮ ਤੌਰ 'ਤੇ ਨਾ ਇਹਦੇ ਲੱਛਣ ਆਉਂਦੇ ਨਹੀਂ ਹੈਗੇ ਲੋਕਾਂ ਨੂੰ ਨਾ, ਬਾਈ ਚਾਂਸ ਐਕਸੀਡੈਂਟਲੀ ਜਦੋਂ ਬਲੱਡ ਟੈਸਟ ਕਰਾਉਂਦੇ ਨੇ, ਕਿਸੇ ਨੇ ਇਮੀਗ੍ਰੇਸ਼ਨ ਦਾ ਫਾਰਮ ਭਰਿਆ ਹੁੰਦਾ, ਉਹ ਬਲੱਡ ਟੈਸਟ ਹੁੰਦਾ, ਜਾਂ ਵੈਸੇ ਹੀ ਬਲੱਡ ਟਰਾਂਸਫਿਊਜ਼ਨ ਖੂਨਦਾਨ ਚਲਾ ਗਿਆ ਕਰਨ, ਉੱਥੇ ਪਤਾ ਲੱਗਦਾ। ਤੇ ਆਮ ਤੌਰ 'ਤੇ ਲੱਛਣ ਕੋਈ ਨਹੀਂ ਆਉਂਦੇ। ਜਦੋਂ ਲੀਵਰ ਡੈਮੇਜ ਹੋ ਗਿਆ, ਜੇ ਵਾਇਰਸ ਦੀ ਸੰਖਿਆ ਜ਼ਿਆਦਾ ਵੱਧ ਗਈ, ਫਿਰ ਜੇ ਲੀਵਰ ਡੈਮੇਜ ਹੋ ਗਿਆ ਫਿਰ ਲੱਛਣ ਸ਼ੁਰੂ ਹੁੰਦੇ ਨੇ। ਜਦੋਂ ਲੀਵਰ ਡੈਮੇਜ ਕਿਸੇ ਵੀ ਕਾਰਨ ਤੋਂ ਹੋਏ, ਉਹਦੇ ਲੱਛਣ ਹੁੰਦੇ ਨੇ ਲੀਵਰ ਦੇ ਵੀ ਅੱਖਾਂ 'ਚ ਪੀਲਾਪਣ ਆ ਜਾਂਦਾ, ਸਰੀਰ 'ਚ ਥਕਾਵਟ ਰਹਿੰਦੀ ਹੈ, ਰੋਟੀ ਹਜਮ ਨਹੀਂ ਹੁੰਦੀ, ਪ੍ਰੋਪਰ ਭੁੱਖ ਨਹੀਂ ਲੱਗਦੀ, ਥਕਾਵਟ। ਜਦੋਂ ਥਕਾਵਟ ਮਹਿਸੂਸ ਹੋਣੀ ਸ਼ੁਰੂ ਹੋ ਜਾਏ ਨਾ, ਤੁਹਾਨੂੰ ਸਮਝੋ ਤੁਹਾਡਾ ਲੀਵਰ ਕਮਜ਼ੋਰ ਹੈ। ਚਾਹੇ ਹੋਰ ਕੋਈ ਲੱਛਣ ਆਏ ਨਾ ਆਏ, ਸਿਰਫ ਥਕਾਵਟ ਦਾ ਲੱਛਣ ਜਿਹੜਾ ਉਹ ਸਮਝ ਲਓ ਕਿ ਜਾਂ ਤਾਂ ਤੁਹਾਡਾ ਫੈਟੀ ਲੀਵਰ ਹੋ ਗਿਆ, ਜਾਂ ਲੀਵਰ 'ਚ ਟੌਕਸਿਨਸ ਜ਼ਿਆਦਾ ਹੋ ਗਏ, ਐਨਰਜੀ ਲੈਵਲ ਤੁਹਾਡਾ ਜੇ ਘੱਟ ਹੈ, ਤਾਂ ਤੁਸੀਂ ਲੀਵਰ ਦੇ ਟੈਸਟ ਕਰਾਓ, ਤਾਂ ਡੈਫੀਨੇਟਲੀ ਉਹ ਲੀਵਰ 'ਚ ਪ੍ਰੋਬਲਮ ਆਏਗੀ। ਤਾਂ ਇਹ ਮੇਨ ਲੱਛਣ ਤਾਂ ਇਹੀ ਨੇ। ਜੀ।
ਬਿਲਕੁਲ ਇੱਥੇ ਅਸੀਂ ਇੱਕ ਜਿਮ ਦੀ ਗੱਲ ਵੀ ਨਾਲ ਕੀਤੀ ਆ। ਤਾਂ ਅੱਜ ਕੱਲ੍ਹ ਫਿਟਨੈਸ ਨੂੰ ਲੈ ਕੇ ਹਰੇਕ ਕੋਈ ਜਿਮ ਯੂਜ਼ ਕਰਦਾ ਹੀ ਕਰਦਾ ਆ। ਤਾਂ ਪ੍ਰੋਟੀਨ ਨਾਲ ਕਈ ਕਹਿੰਦੇ ਪ੍ਰੋਟੀਨ ਵੀ ਨਾਲ ਖਾਣਾ ਚਾਹੀਦਾ ਆ। ਤਾਂ ਤੁਹਾਡੇ ਹਿਸਾਬ ਦੇ ਨਾਲ ਪ੍ਰੋਟੀਨ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ? ਇਹ ਵੀ ਬੜਾ ਵਧੀਆ ਤੁਸੀਂ ਸਵਾਲ ਕੱਢਿਆ ਹੈਗਾ ਹੈ। ਅੱਜ ਕੱਲ੍ਹ ਸਾਰੇ ਪ੍ਰੋਟੀਨ ਖਾਣਾ ਚਾਹੁੰਦੇ ਨੇ। ਔਰ ਦੇਖੋ ਜੀ, ਹਜ਼ਾਰਾਂ ਸਾਲਾਂ ਤੋਂ ਜਿਹੜਾ ਭਾਰਤ ਦੀ ਸੱਭਿਅਤਾ 'ਚ ਤੁਸੀਂ ਬੜੇ ਬੜੇ ਯੋਧਾ ਦੇਖੇ ਹੋਣੇ, ਉਹ ਬਾਡੀ ਬਣਾਉਂਦੇ ਸੀ, ਬੜਾ ਕੁਝ ਕਰਦੇ ਸੀਗੇ, ਪਰ ਉਹ ਪ੍ਰੋਟੀਨ ਪਾਊਡਰ ਉਸ ਟਾਈਮ ਹੁੰਦੇ ਨਹੀਂ ਸੀਗੇ, ਨਹੀਂ ਸੀਗੇ ਨਾ। ਤੇ ਅੱਜ ਕੱਲ੍ਹ ਆ ਗਿਆ ਪ੍ਰੋਟੀਨ ਪਾਊਡਰ ਦਾ ਟ੍ਰੈਂਡ ਜੀ ਕਿ ਵੇ ਪ੍ਰੋਟੀਨ ਖਾ ਲਓ, ਸੋਇਆ ਪ੍ਰੋਟੀਨ ਖਾ ਲਓ, ਹੈ ਨਾ, ਤੇ ਇਹੋ ਜਿਹੀਆਂ ਚੀਜ਼ਾਂ ਖਾ ਲਓ, ਪਨੀਰ ਖਾ ਲਓ। ਸਹੀ ਗੱਲ ਹੈ। ਪਰ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਭਾਰੀਆਂ। ਅਗਰ ਤੁਸੀਂ ਐਕਸਰਸਾਈਜ਼ ਨਹੀਂ ਕਰਦੇ ਤਾਂ ਫਿਰ ਤਾਂ ਇਹ ਪ੍ਰੋਟੀਨ ਨਹੀਂ ਖਾਣੇ ਚਾਹੀਦੇ। ਜੇ ਤੁਸੀਂ ਐਕਸਰਸਾਈਜ਼ ਕਰਦੇ ਹੋ ਫਿਰ ਵੀ ਲੋੜ ਦੇ ਹਿਸਾਬ ਨਾਲ ਡਾਈਟ 'ਚ ਬਹੁਤ ਕੁਝ ਹੈਗਾ ਜਿਹੜਾ ਕਿ ਤੁਸੀਂ ਇਹਨਾਂ ਪ੍ਰੋਟੀਨਸ ਤੋਂ ਇਲਾਵਾ, ਜੇ ਨਾਰਮਲ ਆਦਮੀ ਦੀ ਗੱਲ ਕਰ, ਬੋਡੀ ਬਿਲਡਰਸ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਨਾਰਮਲ ਆਦਮੀ ਜਿਹੜੇ ਨਾਰਮਲ ਐਕਸਰਸਾਈਜ਼ ਕਰਦੇ ਨੇ ਉਹਨਾਂ ਨੂੰ ਜਿਹੜੀ ਸਮਾਲ ਕੁਆਂਟੀਟੀ ਦੇ ਵਿੱਚ ਮਾਤਰਾ ਸਮਝ ਕੇ ਆਪਣੀ ਐਕਸਰਸਾਈਜ਼, ਆਪਣੀ એનર્ਜੀ ਰਿਕੁਆਇਰਮੈਂਟ, ਕਿਉਂਕਿ ਪ੍ਰੋਟੀਨ ਸਰੀਰ ਦੀ ਰਿਕੁਆਇਰਮੈਂਟ ਹੈ, ਪ੍ਰੋਟੀਨ ਜਿਹੜਾ ਖਾਣਾ ਜ਼ਰੂਰੀ ਹੈ। ਹੁਣ ਪ੍ਰੋਟੀਨ ਦੇ ਸੋਰਸ ਜਿਹੜੇ ਨੇ, ਕੁਦਰਤੀ ਸੋਰਸ ਬਹੁਤ ਨੇ। ਛੋਲੇ ਹੋ ਗਏ, ਰਾਜਮਾ ਹੋ ਗਏ, ਦਾਲਾਂ ਹੋ ਗਏ, ਐਗਸ ਹੋ ਗਏ, ਨਾਨ ਵੈਜੀਟੇਰੀਅਨ ਫੂਡ ਹੋ ਗਿਆ। ਜੇ ਕੋਈ ਵੈਜੀਟੇਰੀਅਨ ਹੈ ਤਾਂ ਇਹ ਵੈਜੀਟੇਰੀਅਨ ਸੋਰਸਿਸ ਬਹੁਤ ਨੇ, ਮਟਰ ਹੋ ਗਏ, ਦਹੀਂ ਹੋ ਗਿਆ, ਇਹ ਸਭ ਪ੍ਰੋਟੀਨ ਦੇ ਸੋਰਸ ਨੇ। ਹੁਣ ਲੋਕਾਂ ਨੂੰ ਇਹ ਹੋ ਗਿਆ ਕਿ ਦੁੱਧ ਨਹੀਂ ਪੀਣਾ, ਦੁੱਧ ਖਰਾਬ ਆਉਣ ਲੱਗ ਗਿਆ, ਉਹਦੇ 'ਚ ਪੈਸਟੀਸਾਈਡ ਨਿਕਲ ਰਹੇ ਨੇ, ਉਹਦੇ 'ਚ ਯੂਰੀਆ ਨਿਕਲ ਰਿਹਾ, ਹੈ ਨਾ, ਤੇ ਪਨੀਰ ਜਿਹੜਾ ਉਹ ਵੀ ਖਰਾਬ ਆ ਗਿਆ। ਤੇ ਅਗਰ ਤੁਸੀਂ ਦੁੱਧ ਪਨੀਰ ਤੁਹਾਡੇ ਘਰ ਦਾ ਹੈ ਔਰ ਠੀਕ ਹੈ ਔਰ ਕੋਈ ਉਹਦੇ 'ਚ ਕੈਮੀਕਲ ਨਹੀਂ ਹੈਗਾ, ਤੁਸੀਂ ਉਹਦੇ ਨਾਲ ਆਪਣੀ ਪ੍ਰੋਟੀਨ ਦੀ ਮਾਤਰਾ ਪੂਰੀ ਕਰ ਸਕਦੇ ਹੋ। ਜੇ ਤੁਹਾਡੀ ਗਾਂ ਘਰ ਦੀ ਹੈ ਜਾਂ ਮੱਝ ਘਰ ਦੀ ਹੈ, ਤੁਸੀਂ ਔਰ ਐਕਸਰਸਾਈਜ਼ ਕਰਦੇ ਹੋ, ਕਿਉਂਕਿ ਦੁੱਧ ਨੂੰ ਪਚਾਉਣਾ ਵੀ ਬੜਾ ਮੁਸ਼ਕਿਲ ਹੈ। ਬੱਚੇ ਐਕਸਰਸਾਈਜ਼ ਕਰਦੇ ਨਹੀਂ, ਜਵਾਨ ਵੀ, ਕੋਈ ਬਜ਼ੁਰਗ ਵੀ ਐਕਸਰਸਾਈਜ਼ ਨਹੀਂ ਕਰਦੇ। ਤੇ ਜੇ ਤੁਸੀਂ ਐਕਸਰਸਾਈਜ਼ ਕਰਦੇ ਹੋ ਫਿਰ ਤੁਸੀਂ ਦੁੱਧ ਵੀ ਪੀਓ, ਦਹੀਂ ਵੀ ਖਾਓ, ਮੱਖਣ ਵੀ ਖਾਓ, ਸਭ ਕੁਝ ਖਾਓ, ਪਰ ਐਕਸਰਸਾਈਜ਼ ਜ਼ਰੂਰ ਕਰੋ, ਠੀਕ ਹੈ ਨਾ। ਪਰ ਜਿਹੜਾ ਪ੍ਰੋਟੀਨ ਪਾਊਡਰ ਜਿੰਮਾਂ 'ਚ ਕਲਚਰ ਚੱਲ ਗਿਆ, ਉਹ ਜੇ ਤੁਸੀਂ ਸਾਰਾ ਕੁਝ ਐਕਸਰਸਾਈਜ਼ 'ਤੇ ਡਿਪੈਂਡ ਹੈ। ਜੇ ਐਕਸਰਸਾਈਜ਼ ਕਰਦੇ ਹੋ ਤਾਂ ਤੁਸੀਂ ਲੈ ਸਕਦੇ ਹੋ, ਆਪਣੀ ਮਾਤਰਾ ਦੇਖ ਕੇ, ਆਪਣੀ ਬਾਡੀ ਦੇਖ ਕੇ, ਆਪਣੀ ਐਕਸਰਸਾਈਜ਼ ਦਾ ਲੈਵਲ ਦੇਖ ਕੇ। ਜੇ ਤੁਸੀਂ ਐਕਸੈਸ ਪ੍ਰੋਟੀਨ ਖਾਓਗੇ ਤਾਂ ਕਿਡਨੀਆਂ 'ਤੇ ਵੀ ਜ਼ੋਰ ਪਏਗਾ, ਲਿਵਰ 'ਤੇ ਵੀ ਜ਼ੋਰ ਪਏਗਾ। ਤੇ ਮੈਂ ਪ੍ਰੋਟੀਨ ਦੇ ਖਿਲਾਫ ਵੀ ਨਹੀਂ ਹੈਗਾ, ਮੈਂ ਪ੍ਰੋਟੀਨ ਦੀ ਫੇਵਰ 'ਚ ਵੀ ਨਹੀਂ ਹੈਗਾ। ਜੇ ਬਹੁਤ ਜ਼ਿਆਦਾ ਪ੍ਰੋਟੀਨ ਲੋਕੀ ਖਾਂਦੇ ਨੇ ਕਿ ਮੈਂ ਪ੍ਰੋਟੀਨ ਹੀ ਖਾਣੇ ਆ, ਉਹਦੇ ਨਾਲ ਦੇਖੋ ਉਹਨਾਂ ਨੂੰ, ਕਈਆਂ ਨੂੰ ਪਾਇਲਸ ਦੀ ਪ੍ਰੋਬਲਮ, ਕਈਆਂ ਨੂੰ ਕਿਡਨੀ ਫੇਲ, ਕਈਆਂ ਨੂੰ ਲਿਵਰ ਫੇਲ, ਕਈਆਂ ਨੂੰ ਜਿਹੜਾ ਡਾਈਜੈਸਟਿਵ ਸਿਸਟਮ 'ਚ ਗੈਸ ਬਣਨ ਦੀ ਪ੍ਰੋਬਲਮ। ਇਹ ਟੂ ਮਚ ਪ੍ਰੋਟੀਨ, ਵੇ ਪ੍ਰੋਟੀਨ ਖਾਂਦੇ ਨੇ, ਉਹਨਾਂ ਨੂੰ ਜ਼ਿਆਦਾ ਹੁੰਦੀ ਹੈ। ਅੱਛਾ, ਸੋਇਆ ਪ੍ਰੋਟੀਨ ਜਿਹੜਾ ਹੈ ਉਹ ਥੋੜ੍ਹਾ ਬਹੁਤ ਉਹਦੇ 'ਚ ਐਸਟ੍ਰੋਜਨਸ ਹੁੰਦੇ ਨੇ, ਜਿਨ੍ਹਾਂ ਨੂੰ ਬਾਡੀ ਬਿਲਡਿੰਗ ਕਰਨੀ ਆ, ਸੋਇਆ ਪ੍ਰੋਟੀਨ ਦੀ ਬਜਾਏ ਵੇ ਪ੍ਰੋਟੀਨ ਲੈ ਸਕਦੇ ਨੇ। ਪਰ ਆਮ ਜਨਤਾ ਜਿਹੜੀ ਹੈ ਉਹ ਨਾਰਮਲ ਆਪਣਾ ਫੂਡ ਤੋਂ ਪ੍ਰੋਟੀਨ ਲੈਣ। ਪ੍ਰੋਟੀਨ ਬਹੁਤ ਜ਼ਰੂਰੀ ਹੈ, ਉਹਦੀ ਮਾਤਰਾ ਜਿਹੜੀ ਹੈ ਤੁਹਾਡੇ ਵਜ਼ਨ ਦੇ ਹਿਸਾਬ ਨਾਲ, ਜਿੰਨਾ ਤੁਹਾਡਾ ਵਜ਼ਨ ਹੈ ਲਗਭਗ ਉਨੀ ਮਾਤਰਾ ਹੋਣੀ ਚਾਹੀਦੀ ਹੈ। ਮੰਨ ਲਓ 80 ਕਿਲੋ ਦਾ ਵਜ਼ਨ ਹੈ ਨਾ, ਤੇ ਘੱਟੋ ਘੱਟ 70 ਗ੍ਰਾਮ ਜਾਂ 80 ਗ੍ਰਾਮ ਤੁਹਾਨੂੰ ਪ੍ਰੋਟੀਨ ਚਾਹੀਦਾ। ਤੇ ਆਮ ਤੌਰ 'ਤੇ ਤੁਸੀਂ ਦੇਖੋ ਇੱਕ ਅੰਡੇ 'ਚ 4 ਗ੍ਰਾਮ ਹੁੰਦਾ ਐਗ ਵਾਈਟ 'ਚ, ਹੈ ਨਾ। ਤੇ ਇਸੇ ਤਰੀਕੇ ਨਾਲ ਜਿਹੜੀਆਂ ਮਟਰ ਜਿਹੜੇ ਨੇ, ਮਸ਼ਰੂਮ ਨੇ, ਉਹਨਾਂ 'ਚ ਬਹੁਤ ਪ੍ਰੋਟੀਨ ਹੈ, ਦਹੀਂ 'ਚ ਬਹੁਤ ਪ੍ਰੋਟੀਨ ਹੈ। ਤੇ ਪ੍ਰੋਟੀਨ ਚਾਹੀਦਾ, ਪਰ ਤੁਸੀਂ ਆਪਣੇ ਉਸ ਹਿਸਾਬ ਨਾਲ ਖਾਓ ਜਿਸ ਹਿਸਾਬ ਨਾਲ ਤੁਸੀਂ ਐਕਸਰਸਾਈਜ਼ ਕਰਦੇ ਹੋ। ਬਿਲਕੁਲ ਡਾਕਟਰ ਸਾਹਿਬ, ਇੱਕ ਗੱਲ ਹੋਰ ਇੱਥੇ ਸ਼ੂਗਰ ਦੀ ਵੀ ਗੱਲ ਕਰ ਲੈਂਦੇ ਆਪਾਂ ਅੱਜ। ਸ਼ੂਗਰ ਕਈਆਂ ਨੂੰ ਹੋ ਜਾਂਦੀ ਹੈ, ਪਤਾ ਵੀ ਨਹੀਂ ਲੱਗਦਾ, ਤੇ ਸਰੀਰ ਕਹਿੰਦੇ ਵੀ ਅੰਦਰੋਂ ਅੰਦਰ ਸੁੱਕ ਹੀ ਜਾਂਦਾ ਉਹਨਾਂ ਦਾ, ਜੇ ਲਗਾਤਾਰ ਜੇ ਹੋਰ ਵੀ ਉਹਨਾਂ ਨੂੰ ਮਤਲਬ ਬਿਮਾਰੀਆਂ ਹੋਣ। ਤਾਂ ਇਸ ਦਾ ਕੀ ਇਲਾਜ ਹੋਊਗਾ, ਦੇਸੀ ਘਰੇਲੂ ਜੇ ਗੱਲ ਕੀਤੀ ਜਾਵੇ ਤਾਂ? ਇੱਕ ਸਿੰਪਲ ਨੁਸਖਾ ਹੀ ਦੱਸ ਦੇਣਾ ਜਿਹਦੇ ਨਾਲ ਲੋਕਾਂ ਨੂੰ ਥੋੜ੍ਹਾ ਆਸਾਨ ਹੋ ਜਾਏ। ਇੱਕ ਤਾਂ ਜਿਹੜੀ ਸ਼ੂਗਰ ਹੁੰਦੀ ਹੈ, ਇੱਕ ਤਾਂ ਜ਼ਿਆਦਾ ਗੇਹੂੰ ਜਿਹਨੂੰ ਕਹਿੰਦੇ ਨੇ ਨਾ, ਆਪਣਾ ਵੀਟ ਆਟਾ ਖਾ ਕੇ ਰੋਟੀਆਂ ਚਪਾਤੀਆਂ ਖਾਣੀਆਂ, ਆਲੂ ਵਾਲੇ ਪਰੌਂਠੇ ਖਾਣੇ, ਪਰੌਂਠੇ ਜ਼ਿਆਦਾ ਖਾ ਲਏ, ਖਾਣ ਪੀਣ ਜ਼ਿਆਦਾ, ਐਕਸਰਸਾਈਜ਼ ਘੱਟ, ਉਹਦੇ ਕਰਕੇ ਸ਼ੂਗਰ ਹੁੰਦੀ ਹੈ। ਅੱਛਾ, ਸ਼ੂਗਰ ਦਾ ਕਾਰਨ ਮੇਨ ਇਹੀ ਹੈ ਆਪਣੇ ਇੰਡੀਆ 'ਚ। ਖਾਣਾ ਪੀਣਾ ਸਹੀ ਹੈ, ਖਾਣਾ ਪੀਣਾ ਬਹੁਤ ਸਹੀ ਹੈ, ਐਕਸਰਸਾਈਜ਼ ਜ਼ੀਰੋ ਹੈ। ਮਤਲਬ ਕਿ ਆਪਣੇ ਅੰਦਰ ਕੈਲੋਰੀਜ਼ ਪਾ ਲਈਆਂ, ਉਹਨਾਂ ਨੂੰ ਬਰਨ ਨਹੀਂ ਕੀਤਾ। ਜਿੰਨੇ ਤੱਕ ਬਰਨ ਨਹੀਂ ਕਰਾਂਗੇ ਤਾਂ ਸ਼ੂਗਰ ਡਾਊਨ ਆਏਗੀ ਨਹੀਂ। ਇਸ ਲਈ ਸ਼ੂਗਰ ਵਾਸਤੇ ਸਭ ਤੋਂ ਬੈਸਟ ਇਲਾਜ ਹੈ ਐਕਸਰਸਾਈਜ਼, ਐਕਸਰਸਾਈਜ਼, ਐਕਸਰਸਾਈਜ਼। ਇਸ ਲਈ ਐਕਸਰਸਾਈਜ਼ ਕਰੋ, ਵਾਕ ਕਰੋ, ਜਿਮ ਜ਼ਰੂਰ ਜੁਆਇਨ ਕਰੋ। ਲੋਕਾਂ ਜਿਮ ਸੋਚਦੇ ਆ ਕਿ ਮੁੰਡਿਆਂ ਖੁੰਡਿਆਂ ਵਾਸਤੇ ਹੀ ਹੈ, ਬਜ਼ੁਰਗਾਂ ਵਾਸਤੇ ਹੈ ਨਹੀਂ। ਬਜ਼ੁਰਗਾਂ ਨੂੰ ਵੀ ਚਾਹੀਦਾ ਥੋੜ੍ਹੀ ਐਕਸਰਸਾਈਜ਼, ਚਾਹੇ ਪੀਟੀ ਕਰ ਲੈਣ, ਚਾਹੇ ਯੋਗਾ ਕਰ ਲੈਣ, ਚਾਹੇ ਪ੍ਰਾਣਾਯਾਮ ਕਰ ਲੈਣ, ਚਾਹੇ ਜਿਮ ਕਰ ਲੈਣ, ਕੁਛ ਨਾ ਕੁਛ ਹੌਲੀ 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 ਥੋੜ੍ਹਾ ਥੋੜ੍ਹਾ ਕਰਦੇ ਰਹਿਣ। ਅਤੇ ਸ਼ੂਗਰ ਜਿਹੜੀ ਹੈ ਉਹਦਾ ਨੁਸਖਾ ਇਹ ਹੈ ਕਿ ਇੱਕ ਤਾਂ ਹਾਲੋ ਲੈ ਲਓ, ਹਾਲੋ, ਕਲੌਂਜੀ, ਮੇਥੀ ਦੇ ਬੀਜ, ਅਜਵਾਇਨ,
ਇਹ 4 ਚੀਜ਼ਾਂ ਲੈ ਲਓ, ਇਹ ਇੱਕ ਨੁਸਖਾ ਬਣਾ ਲਓ, ਹਾਲੋ ਕਲੌਂਜੀ ਮੇਥੀ ਜਵੈਣ ਦਾ, ਇਹਦੇ ਨਾਲ ਸ਼ੂਗਰ ਲੈਵਲ ਡਾਊਨ ਆਏਗਾ। ਦੂਜਾ ਨੁਸਖਾ ਇਹ ਹੈ ਕਿ ਹਲਦੀ ਦੀਆਂ ਗੱਠਾਂ ਲੈ ਕੇ ਉਹਦਾ ਚੂਰਨ ਬਣਾ ਲਓ। ਹਲਦੀ ਹੋ ਗਈ, ਆਂਵਲਾ ਹੋ ਗਿਆ, ਔਰ ਅਸ਼ਵਗੰਧਾ ਹੋ ਗਿਆ, ਔਰ ਮੇਥੀ ਦੇ ਬੀਜ ਹੋ ਗਏ ਜੀ। ਇਹ ਸਿਰਫ 4 ਚੀਜ਼ਾਂ ਤੁਸੀਂ ਲੈਣੀਆਂ ਨੇ, ਹਲਦੀ, ਆਂਵਲਾ, ਅਸ਼ਵਗੰਧਾ ਦੀ ਜੜ ਤੇ ਮੇਥੀ ਦੇ ਬੀਜ। ਇਹ ਚਾਰੋਂ ਮਿਕਸ ਕਰ ਲਓ। ਕਾਲਾ ਜੀਰਾ ਵੀ ਪਾ ਲਓ ਉਹਦੇ ਵਿੱਚ, ਕਾਲਾ ਜੀਰਾ। ਇਹ ਤੁਸੀਂ 2 ਨੁਸਖੇ ਬਣਾ ਕੇ ਰੱਖ ਲਓ, ਸਵੇਰੇ ਸ਼ਾਮੀ ਦੋਨੋਂ ਲਈ ਜਾਓ। ਸ਼ੂਗਰ ਪਾਣੀ ਨਾਲ ਲਈ ਜਾਓ, ਠੀਕ ਹੈ ਨਾ। ਇਹਦੇ ਚ ਅਸ਼ਵਗੰਧਾ ਥੋੜੀ ਤਾਕਤ ਮਿਲੇਗੀ। ਅਸ਼ਵਗੰਧਾ ਦੀ ਜੜ ਜਿਹੜੀ ਹੈ ਨਾ, ਮੇਰੀ MD ਇਸੇ ਤੇ ਹੈ। ਅਸ਼ਵਗੰਧਾ ਦੀ ਜੜ ਜਿਹੜੀ ਹੈ ਉਹਦਾ ਸ਼ੂਗਰ ਦੇ ਰੋਗੀਆਂ ਤੇ ਕੀ ਪ੍ਰਭਾਵ ਪੈਂਦਾ, ਉਹਨਾਂ ਦੀ ਕਮਜ਼ੋਰੀ ਦੇ, ਤੇ ਕਮਜ਼ੋਰੀ ਉਹਨਾਂ ਦੀ ਦੂਰ ਹੁੰਦੀ ਹੈ, ਕਿਉਂਕਿ ਸ਼ੂਗਰ ਕਰਕੇ ਲੱਤਾਂ ਦੁਖਦੀਆਂ, ਬੋਡੀ ਦੁਖਦੀ ਹੈ, ਟਾਇਰਡਨੈਸ, ਹਰ ਟਾਈਮ ਥਕਾਵਟ, ਉਹ ਥਕਾਵਟ ਦੂਰ ਹੋ ਜਾਏਗੀ ਅਸ਼ਵਗੰਧਾ ਨਾਲ। ਤੇ ਹਲਦੀ ਔਰ ਆਮਲੇ ਦਾ ਜਿਹੜਾ ਕੰਬੀਨੇਸ਼ਨ ਹੈ, ਇਹਨੂੰ ਕਹਿੰਦੇ ਨੇ ਨਿਸ਼ਾ ਆਮਲੱਕੀ। ਇਹਦੇ ਨਾਲ ਜਿੰਨੀਆਂ ਸਾਈਡ ਇਫੈਕਟਸ ਹੈ, ਔਰ ਸ਼ੂਗਰ ਜਿੰਨੀ ਹਾਈ ਆ ਉਹ ਡਾਊਨ ਆਉਣੀ ਸ਼ੁਰੂ ਹੋ ਜਾਏਗੀ। ਔਰ ਜਿਹੜੇ ਸਾਈਡ ਇਫੈਕਟ ਨੇ ਸ਼ੂਗਰ ਦੇ, ਜਿੱਦਾਂ ਅੱਖਾਂ ਕਮਜ਼ੋਰ ਹੋ ਜਾਣੀਆਂ, ਕਿਡਨੀਆਂ ਤੇ ਅਸਰ ਹੋਣਾ, ਹਾਰਟ ਤੇ ਅਸਰ ਹੋਣਾ, ਲਿਵਰ ਤੇ ਅਸਰ ਹੋਣਾ, ਮਸਲ ਤੇ ਅਸਰ ਹੋਣਾ, ਇਹ ਸਾਰੇ ਨਰਵਸ ਤੇ ਅਸਰ ਹੋਣਾ, ਨਿਊਰੋਪੈਥੀ, ਇਹ ਸਾਰੀ ਗਾਇਬ ਹੋ ਜਾਏਗੀ। तो ये नुस्खा बड़ा ईजी है, कोई ਔਖਾ ਕੰਮ ਨਹੀਂ ਹੈਗਾ, ਸੌਖਾ ਹੀ ਮਤਲਬ ਕਿ ਬਹੁਤ ਸੌਖਾ। ਬਿਲਕੁਲ। ਆਖਰੀ ਸਵਾਲ ਡਾਕਟਰ ਸਾਹਿਬ, ਆਮ ਜ਼ਿੰਦਗੀ ਦੇ ਵਿੱਚ ਕਿਹੜੀ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ, ਕਿਹੜੀ ਚੀਜ਼ਾਂ ਖਾਣੀ ਚਾਹੀਦੀਆਂ ਨੇ, ਤੇ ਕਿਹੜੀ ਐਕਸਰਸਾਈਜ਼ ਕਰਨੀ ਚਾਹੀਦੀ ਹੈ? आयुर्वेद प्रिंसिपल है आयुर्वेद दा, सम दोषा सम अग्निश सम धातु मल क्रिया प्रसन्न आत्मा इंद्रिय मना स्वस्थ इत्ते बदीयते। मतलब ਜਿਹੜਾ ਆਦਮੀ ਦਾ ਸਭ ਕੁਝ ਦੋਸ਼, ਮਲ, ਧਾਤੂ ਸਮ ਨੇ, ਸਮ ਮਤਲਬ ਬੈਲੈਂਸ। ਤੇ ਸਾਰਾ ਕੁਝ ਕਰੋ ਬੈਲੈਂਸ, ਕਿਸੇ ਦੀ ਅਤੀ ਨਾ ਕਰੋ, ਕਿਸੇ 'ਚ ਕਮੀ ਨਾ ਛੱਡੋ। ਜਿੱਦਾਂ ਪ੍ਰੋਟੀਨ ਪਾਊਡਰ ਮੈਂ ਦੱਸਿਆ, ਦਬਾ ਕੇ ਨਾ ਖਾਓ। ਜੇ ਖਾਣਾ ਆਪਣੀ ਸਿਹਤ ਦੇਖ ਕੇ, ਆਪਣੀ ਉਮਰ ਦੇ ਹਿਸਾਬ ਨਾਲ, ਆਪਣੀ ਐਕਸਰਸਾਈਜ਼ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਖਾ ਸਕਦੇ ਹੋ। ਇਸੇ ਤਰੀਕੇ ਨਾਲ ਹਰ ਡਾਈਟ ਜਿਹੜੀ ਹੈ, ਕੁਦਰਤੀ ਡਾਈਟ ਜਿਹੜੀ ਪੇੜਾਂ ਤੇ ਲੱਗੀ ਹੈ, ਜਿਹੜੀ ਜ਼ਮੀਨ ਤੋਂ ਨਿਕਲੀ ਹੈ, ਉਹੀ ਖਾਣੀ ਹੈ। ਜਿਹੜੀ ਫੈਕਟਰੀਆਂ ਤੋਂ ਬਣ ਕੇ ਬਿਸਕੁਟ ਆ ਰਹੇ ਨੇ, ਨਮਕੀਨ ਆ ਰਹੀ ਹੈ, ਔਰ ਇਹੋ ਜਿਹੀ ਚੀਜ਼ਾਂ ਜਿਹੜੀਆਂ ਫੈਕਟਰੀਆਂ ਤੋਂ ਬਣ ਕੇ ਚਿਪਸ ਆ ਰਹੇ ਨੇ, ਇਹ ਬੱਚਿਆਂ ਨੂੰ ਬਿਲਕੁਲ ਨਾ ਦਿਓ। ਜਿਹੜੀਆਂ ਚੀਜ਼ਾਂ ਤੁਹਾਡੇ ਇੱਥੇ ਪਰਮਾਤਮਾ ਨੇ, ਜਿਹੜੀਆਂ ਰੱਬ ਨੇ ਲਾਈਆਂ ਨੇ, ਜਿਹੜੀ ਜ਼ਮੀਨ ਚੋਂ ਨਿਕਲ ਰਹੀ, ਜਿਹੜੀ ਪਰਮਾਤਮਾ ਨੇ ਰੁੱਖ ਲਾਏ ਨੇ, ਉਹ ਵ੍ਰਿਕਸ਼ਾਂ ਤੋਂ ਫਲ ਆ ਰਹੇ ਨੇ, ਸਬਜ਼ੀਆਂ ਆ ਰਹੀਆਂ ਨੇ, ਉਹੀ ਖਾਣੀਆਂ ਨੇ। ਨੈਚੁਰਲ ਚੀਜ਼ਾਂ ਖਾਣੀਆਂ ਨੇ, ਆਰਟੀਫਿਸ਼ੀਅਲ ਫੈਕਟਰੀ ਮੇਡ ਬਿਲਕੁਲ ਨਹੀਂ ਖਾਣਾ। ਤੇ ਇਸ ਦੇ ਨਾਲ ਤੁਹਾਡੀ ਸਿਹਤ ਠੀਕ ਰਹੇਗੀ। ਐਕਸਰਸਾਈਜ਼ ਜ਼ਰੂਰ ਕਰਨੀ ਹੈ। ਐਕਸਰਸਾਈਜ਼ ਉਹ ਉਨੀ ਕਰਨੀ ਹੈ ਜਿਹੜੀ ਬੈਲੈਂਸਡ ਹੋਏ। ਜ਼ਿਆਦਾ ਐਕਸਰਸਾਈਜ਼ ਕਰਕੇ ਵੀ ਆਪਣਾ ਸਿਸਟਮ ਖਰਾਬ ਕਰੋਗੇ, ਥੋੜ੍ਹੀ ਐਕਸਰਸਾਈਜ਼ ਤਾਂ ਕਰਕੇ ਸਿਸਟਮ ਖਰਾਬ ਹੁੰਦਾ ਹੀ ਹੈ। ਤੇ ਮੋਡਰੇਟ 'ਚ ਤੁਸੀਂ ਸਿੰਪਲ 5000 ਤੋਂ ਲੈ ਕੇ 10000 ਸਟੈਪ ਦਾ ਟਾਰਗੇਟ ਰੱਖ ਲਓ। ਜੇ ਕੁਛ ਨਹੀਂ ਕਰ ਸਕਦੇ, ਕਮ ਸੇ ਕਮ 8-10 ਸਟੈਪ ਤੁਰ ਲਿਆ ਕਰੋ। ਬਾਕੀ ਸਟ੍ਰੈਸ ਦਾ ਬਹੁਤ ਰੋਲ ਹੈ। ਟੈਨਸ਼ਨ ਜਿਹੜੀ ਹੈ ਉਹ ਲੈਣ ਦੀ ਲੋੜ ਨਹੀਂ। ਟੈਨਸ਼ਨ ਕਰਕੇ ਸਾਰੀਆਂ ਬਿਮਾਰੀਆਂ ਨੇ। ਟੈਨਸ਼ਨ ਨਾਲ ਸ਼ੂਗਰ ਵੀ ਹੁੰਦੀ ਹੈ, BP ਵੀ ਹੁੰਦਾ, ਹਾਰਟ ਦੀਆਂ ਬਿਮਾਰੀਆਂ ਹੁੰਦੀਆਂ, ਬੜੀਆਂ ਬਿਮਾਰੀਆਂ ਹੁੰਦੀਆਂ। ਹੁਣ ਆਮ ਜੀ ਗੱਲ ਹੋ ਗਈ ਹੈ ਹੁਣ ਤਾਂ। ਹਾਂ, ਤੇ ਟੈਨਸ਼ਨ ਜੇ ਤਾਂ ਹੀ ਦੂਰ ਹੋਏਗੀ ਜੇ ਸਿੰਪਲ ਟੈਨਸ਼ਨ ਦੂਰ ਕਰਨ ਦਾ ਤਰੀਕਾ ਡਿਸਿਪਲਿਨ। ਸਾਰਾ ਕੁਝ ਟਾਈਮ ਟੇਬਲ ਦੇ ਹਿਸਾਬ ਨਾਲ ਕਰਨਾ ਸ਼ੁਰੂ ਕਰ ਦਿਓ, ਟੈਨਸ਼ਨ ਖਤਮ ਹੋ ਜਾਏਗੀ। ਸੋਣਾ ਟਾਈਮ ਦੇ ਹਿਸਾਬ ਨਾਲ, ਉੱਠਣਾ ਟਾਈਮ ਦੇ ਹਿਸਾਬ ਨਾਲ, ਖਾਣਾ ਟਾਈਮ ਦੇ ਹਿਸਾਬ ਨਾਲ। ਜੇ ਪੈਸੇ ਕਮਾਣੇ ਆ ਤਾਂ ਮਿਹਨਤ ਕਰੋ, ਟਾਈਮ ਵੇਸਟ ਨਾ ਕਰੋ। ਬਿਲਕੁਲ। ਜੇ ਸਿਹਤ ਕਰਨੀ ਹੈ ਤਾਂ ਵੀ ਟਾਈਮ ਨਾ ਵੇਸਟ ਕਰੋ, ਡਿਸਿਪਲਿਨ ਨਾਲ ਕਰੋ। ਜੇ ਆਪਣਾ ਮਾਨਸਿਕ ਸੰਤੁਲਨ ਠੀਕ ਰੱਖਣਾ ਤਾਂ ਵੀ ਟਾਈਮ ਨਾ ਵੇਸਟ ਕਰੋ, ਆਪਣਾ ਅਧਿਆਤਮ ਵੱਲ ਧਿਆਨ ਲਾਓ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਿਰਫ ਡਿਸਿਪਲਿਨ ਨਾਲ ਤੁਸੀਂ ਅਚੀਵ ਕਰ ਸਕਦੇ, ਜਿੰਨੇ ਵੀ ਗੋਲ ਨੇ ਤੁਹਾਡੇ ਲਾਈਫ ਦੇ। ਜੀ ਠੀਕ ਹੈ, ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਠੀਕ ਹੈ, ਥੈਂਕ ਯੂ वेरी मच। लिवर, किडनी, लंग्स, स्किन, दिल, पेट, घुटने, सिर, पैर या बॉडी के किसी भी पार्ट से जुड़ी हो कोई भी समस्या, अभी कॉल या व्हाट्सएप करें और घर बैठे समाधान पाएं 6209123456 पर। हाँ जी, अब सब बीमारियों का इलाज है बहुत आसान। आपकी सेहत से जुड़ी हर समस्या का समाधान मिल रहा है घर बैठे। अब आप दुनिया के किसी भी कोने से टॉप प्लैनेट आयुर्वेदा एक्सपर्ट से ऑनलाइन बात करें, परामर्श लें और दवा की भी करवाएं होम डिलीवरी। हेल्थ प्रॉब्लम्स कोई भी हो, सोल्यूशन सिर्फ एक, www.planetayurveda.com। पूरे प्लैनेट की सेहत का नंबर 1 साथी।